एक्चुअली जिहड़ी दूरी राजनीति अकाली दल की इहदी चर्चा हमेशा ही हुंदी रहिंदी है। इन्हां नूं हर इलैक्शन वेले 1984 याद आउंदा जिहड़ी उह किसान शांतमई तरीके नाल तुहाडे तों सवाल पुछना चाहुंदे सी, जवाब दे दिओ, जिहदे दे सकदे हो दे दिओ, नहीं दे सकदे नहीं दे दिओ। 6-7-10-15 जाणे सी उह। ਤੁਸੀਂ ਇਸ ਤਰੀਕੇ ਨਾਲ ਗੱਡੀ ਭਜਾਉਂਦੇ ਹੋ, ਬੋਨਟਾਂ 'ਤੇ ਬੰਦੇ ਪਾ ਲੈਂਦੇ ਹੋ, ਤੁਹਾਡੀ ਤੁਸੀਂ ਸ਼ੀਸ਼ਾ ਥੱਲੇ ਕਰਕੇ ਫਾਇਰਿੰਗ ਕਰਦੇ ਹੋ, ਫਿਰ ਤੁਸੀਂ ਕਹਿੰਦੇ ਹੋ ਸਾਡੇ 'ਤੇ ਜਾਨਲੇਵਾ ਹਮਲਾ ਹੋਇਆ। ਜਿਹੜੇ ਕਿਸਾਨ 1.5 ਸਾਲ ਤੋਂ ਦਿੱਲੀ ਦੇ ਬਾਰਡਰਾਂ 'ਤੇ ਬੈਠ ਕੇ ਸ਼ਾਂਤਮਈ ਢੰਗ ਨਾਲ ਲੱਗੇ ਹੋਏ ਆ, ਜੇ ਉਹਨਾਂ ਦਾ ਓਟ ਆਸਰਾ ਜਾਂ ਉਹਨਾਂ ਦੀ ਆੜ 'ਚ ਵੜ ਕੇ ਕੋਈ ਸ਼ਰਾਰਤੀ ਅਨਸਰ ਕੋਈ ਗੱਲ ਕਰੇ, ਉਹ ਜਿਹੇ ਸ਼ਰਾਰਤੀ ਅਨਸਰ ਨੂੰ ਨਹੀਂ ਬਖਸ਼ਣਾ ਚਾਹੀਦਾ। 2022 ਦੇ ਵਿਧਾਨ ਸਭਾ ਚੋਣਾਵਾਂ ਦਾ ਸਮਾਂ ਥੋੜ੍ਹਾ ਰਹਿ ਗਿਆ ਵਾ, ਵੱਖ ਵੱਖ ਪਾਰਟੀਆਂ ਵੱਲੋਂ ਆਪਣੇ ਉਮੀਦਵਾਰਾਂ ਦਾ ਐਲਾਨ ਕੀਤਾ ਜਾ ਰਿਹਾ ਵਾ। ਅਕਾਲੀ ਦਲ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਆਪਣੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਵਾ। ਸੋ ਮੇਰੇ ਨਾਲ ਕੈਪਟਨ ਸੰਦੀਪ ਸੰਧੂ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਸੰਧੂ ਸਾਹਿਬ, ਪਾਰਟੀਆਂ ਵੱਲੋਂ ਉਮੀਦਵਾਰਾਂ ਦਾ ਐਲਾਨ ਕੀਤਾ ਜਾ ਰਿਹਾ ਵਾ, ਸੋ ਕਾਂਗਰਸ ਕਦੋਂ ਤੱਕ ਆਪਣੀ ਲਿਸਟ ਜਾਰੀ ਕਰ ਦੇਗੀ? ਕਾਂਗਰਸ ਦੇ ਕੋਲ ਅੱਜ ਦੇ ਦਿਨ 'ਚ ਮੌਜੂਦਾ ਕਾਂਗਰਸ ਪਾਰਟੀ ਵੱਲੋਂ ਜਿਹੜੇ ਜਿੱਤੇ ਵੀ ਹੋਏ ਹੈ 80 ਦੇ ਕਰੀਬ MLA ਸਾਹਿਬਾਨ ਹੈ। ਇਸ ਤੋਂ ਇਲਾਵਾ ਪਿਛਲੇ ਕੁਛ ਮਹੀਨਿਆਂ ਦੇ ਵਿੱਚ ਅਤੇ ਕੁਛ ਦਿਨਾਂ ਦੇ ਵਿੱਚ ਜੇ ਆਪਾਂ ਦੇਖੀਏ ਤਾਂ 6 ਉਮੀਦਵਾਰ ਸਿਟਿੰਗ MLAs ਆਮ ਆਦਮੀ ਪਾਰਟੀ ਤੋਂ ਵੀ ਜੁਆਇਨ ਕੀਤਾ ਹੈਗਾ। ਕਾਂਗਰਸ ਪਾਰਟੀ ਦਾ ਨੈਸ਼ਨਲ ਪਾਰਟੀ ਹੋਣ ਕਰਕੇ ਇੱਕ ਸਿਸਟਮ ਹੈਗਾ, ਔਰ ਉਹ ਹਰ ਵਾਰੀ ਉਸੇ ਸਿਸਟਮ ਦੀ ਜਿਹੜੀ ਹੈਗੀ ਵਰਤੋਂ ਕੀਤੀ ਜਾਂਦੀ ਹੈ। ਕਾਂਗਰਸ ਪਾਰਟੀ ਦੇ ਜਿਹੜੀ ਮੌਜੂਦਾ ਸਰਕਾਰ ਹੈਗੀ ਹੈ ਉਹ ਸਭ ਨੂੰ ਰਿਪ੍ਰਜੈਂਟ ਕਰਦੀ ਹੈ 117 ਹਲਕਿਆਂ 'ਚ, ਔਰ 117 ਹਲਕਿਆਂ ਵਿੱਚ ਹੀ ਵਿਕਾਸ ਨੂੰ ਲੈ ਕੇ ਔਰ ਜੋ ਵੀ ਇੱਕ ਜ਼ਰੂਰਤ ਹੈਗੀ ਉਸ ਨੂੰ ਲੈ ਕੇ, ਔਰ ਜਿਹੜੇ ਫੈਸਲੇ ਹੁਣ ਚੰਨੀ ਸਾਹਿਬ ਨੇ ਪਿਛਲੇ ਇੱਕ ਮਹੀਨੇ 'ਚ ਕੈਦ ਕੀਤੇ ਹੈਗੇ ਆ ਉਹ ਸਾਰੇ ਜਿਹੜੇ ਹੈਗੇ ਆ ਉਹ ਸਾਡੇ ਹਲਕਿਆਂ ਦੇ ਵਿੱਚ ਉਸਦਾ ਜਿਹੜਾ ਉਸਦਾ ਇਫੈਕਟ ਹੈ ਦੇਖਣ ਨੂੰ ਮਿਲ ਰਿਹਾ ਹੈਗਾ। ਕਾਂਗਰਸ ਪਾਰਟੀ ਦੇ ਜਿਹੜੇ ਤੁਸੀਂ ਲੀਡ ਕਿਹਾ ਉਮੀਦਵਾਰਾਂ ਦੀ ਸੂਚੀ ਜਾਰੀ ਕਰਨ ਦੀ ਗੱਲ ਕੀਤੀ, ਜਿਹੜਾ ਸਾਡਾ ਸਮਾਂ ਹਰ ਵਾਰ ਹੁੰਦਾ ਇਲੈਕਸ਼ਨ ਦੇ ਵੇਲੇ ਤੁਹਾਡੇ ਸਾਡੀ ਸਕਰੀਨਿੰਗ ਕਮੇਟੀ ਬਣਦੀ ਹੈ, ਸਾਡੇ ਪ੍ਰਧਾਨ ਸਾਹਿਬ, ਸਾਡੇ ਮੁੱਖ ਮੰਤਰੀ ਸਾਹਿਬ, ਸਾਡੇ ਜਿਹੜੇ ਸੈਕਟਰੀ ਇੰਚਾਰਜ ਹੁੰਦੇ ਆ, ਸਾਡੀ ਕੰਪੇਨ ਕਮੇਟੀ ਦੇ ਚੇਅਰਮੈਨ ਹੁੰਦੇ ਆ, ਇਹ ਮਿਲ ਕੇ ਇੱਕ ਇੱਕ ਜਿਹੜੀ ਸੂਚੀ ਬਣਾਉਂਦੇ ਹੈਗੇ, ਉਹਦੀ ਪ੍ਰਵਾਨਗੀ ਫਿਰ ਆਲ ਇੰਡੀਆ ਕਾਂਗਰਸ ਕਮੇਟੀ ਤੋਂ ਮਿਲਦੀ ਹੈਗੀ ਹੈ, ਉਹ ਉਸੇ ਰੀਤ ਮਰਿਆਦਾ ਦੇ ਹਿਸਾਬ ਦੇ ਨਾਲ ਸਮੇਂ ਅਨੁਸਾਰ ਅਨਾਊਂਸ ਕੀਤੀ ਜਾਊਗੀ। ਸੰਧੂ ਸਾਹਿਬ, ਵਿਰੋਧੀ ਧਿਰ ਕਹਿ ਰਿਹਾ ਕਿ ਅਸੀਂ ਜਦੋਂ ਇਲੈਕਸ਼ਨ ਦੀ ਕੰਪੇਨਿੰਗ ਕਰਾਂਗੇ ਜਾਂ ਕੰਪੇਨਿੰਗ ਕਰ ਰਹੇ ਹਾਂ ਉਹਦੇ 'ਚ ਸਾਡੇ ਜਿਹੜੇ ਮੁੱਦੇ ਅਹਿਮ ਹੈਗੇ ਆ, ਬੇਰੁਜ਼ਗਾਰੀ ਮੁੱਦਾ ਵਾ, ਨਸ਼ੇ ਦਾ ਮੁੱਦਾ ਵਾ, ਸੋ ਖਤਮ ਨਹੀਂ ਹੋਏ, ਚਾਹੇ ਉਹ ਅਕਾਲੀ ਦਲ ਆ, ਚਾਹੇ ਉਹ ਆਮ ਆਦਮੀ ਪਾਰਟੀ ਆ, ਚਾਹੇ ਉਹ ਭਾਜਪਾ ਵਾ, ਸੋ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਿਹੜੇ ਮੁੱਦੇ ਲੈ ਕੇ ਲੋਕਾਂ ਦੇ ਵਿੱਚ ਵਿਚਰੂਗੇ? ਉਹ ਕਹਿ ਰਹੇ ਕਿ ਸਰਕਾਰ ਕਾਂਗਰਸੀ ਸੀ, ਕੋਈ ਮੁੱਦਾ ਜਿਹੜਾ ਵਾ ਉਹ ਹੱਲ ਨਹੀਂ ਹੋਇਆ। ਦੇਖੋ, ਓਪੋਜੀਸ਼ਨ ਜਦੋਂ ਵੀ ਵਰਡ ਐਕਚੁਅਲੀ ਓਪੋਜੀਸ਼ਨ ਨੂੰ ਉਸੇ ਤਰੀਕੇ ਨਾਲ ਹੀ ਓਪੋਜੀਸ਼ਨ ਵਰਤਦੀ ਹੈ, ਸਰਕਾਰ ਕੁਛ ਮਰਜ਼ੀ ਕਰੀ ਚੱਲੇ ਉਹਨਾਂ ਨੇ ਅਪੋਜ਼ ਹੀ ਕਰਨਾ ਹੁੰਦਾ। ਸਰਕਾਰ ਦੀਆਂ ਜਿਹੜੀਆਂ ਪ੍ਰਾਪਤੀਆਂ ਹੈਗੀਆਂ, ਜੋ ਮੈਨੀਫੈਸਟੋ ਵਿੱਚ ਵਾਅਦੇ ਆ, ਉਹ ਵਾਅਦੇ ਕੀ ਸੀ ਅਤੇ ਉਹ ਵਾਅਦਿਆਂ 'ਤੇ ਸਰਕਾਰ ਕਿੱਥੋਂ ਤੱਕ ਪਹੁੰਚੀ ਹੈਗੀ ਆ, ਮੇਨ ਇਹ ਗੱਲ ਹੁੰਦੀ ਹੈ। ਦੂਜੀ ਗੱਲ, ਓਪੋਜੀਸ਼ਨ ਨੇ ਇਹ ਗੱਲਾਂ ਜਿਹੜੀਆਂ ਜਿਵੇਂ ਤੁਸੀਂ ਕਹਿ ਰਹੇ ਹੋ, ਇਹ ਗੱਲਾਂ ਨੂੰ ਅੱਗੇ ਲੈ ਕੇ ਆਉਣਾ ਹੀ ਹੈ। ਇਸੇ ਕਰਕੇ ਜਿਹੜੀ ਲੋਕਾਂ ਦੀ ਕਚਹਿਰੀ ਹੈ ਉਹ ਇਹ ਫੈਸਲਾ ਕਰਦੀ ਹੈ ਕਿ ਆਹ ਸਰਕਾਰ, ਮੌਜੂਦਾ ਸਰਕਾਰ ਆਪਦੀਆਂ ਪ੍ਰਾਪਤੀਆਂ ਗਿਣਾ ਰਹੀ ਹੈ, ਆਹ ਵਿਰੋਧੀ ਧਿਰ ਜਿਹੜੇ ਹੈਗੇ ਆ ਅਗਲੀ ਸਰਕਾਰ ਬਣਾਉਣ ਦੇ ਇੱਛੁਕ ਹੈਗੇ ਆ ਉਹ ਇਹ ਗੱਲਾਂ ਕਹਿ ਰਹੇ ਆ। ਲੋਕਾਂ ਦੀ ਕਚਹਿਰੀ ਫੈਸਲਾ ਕਰਦੀ ਹੈ ਕਿ ਕਿਹਨਾਂ ਦੀ ਗੱਲ 'ਚ ਸੱਚਾਈ ਹੈ। ਸਰ, ਇਹ ਇਹੀ ਕਹਿ ਰਹੇ ਕਿ ਅਸੀਂ ਤਾਂ, ਚਲੋ ਤੁਸੀਂ ਕਹਿ ਰਹੇ ਕਿ ਵਿਰੋਧੀ ਧਿਰ ਗੱਲਾਂ ਕਰਦਾ ਹੀ ਕਰਦਾ ਵਾ, ਉਹ ਕਹਿੰਦੇ ਕਿ ਕਾਂਗਰਸ ਆਪਣੇ ਲੀਡਰ ਹੀ ਗੱਲਾਂ ਕਰਦੇ, ਚਾਹੇ ਨਵਜੋਤ ਸਿੰਘ ਸਿੱਧੂ, ਉਹਨਾਂ ਨੇ ਵੀ ਪਾਰਟੀ 'ਤੇ ਸਵਾਲ ਖੜ੍ਹੇ ਕੀਤੇ ਜਿਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਨੂੰ ਚੇਂਜ ਕਰਨਾ ਪਿਆ। ਦੇਖੋ, ਕੈਪਟਨ ਅਮਰਿੰਦਰ ਸਿੰਘ ਕਿਸ ਕਾਰਨ ਚੇਂਜ ਹੋਏ ਆ, ਕਿਹੜੀਆਂ ਗੱਲਾਂ ਕਰਕੇ ਹੋਏ ਆ, ਅਸਤੀਫਾ ਦਿੱਤਾ ਉਹਨਾਂ ਨੇ, ਇਹ ਸਾਰੀਆਂ ਗੱਲਾਂ ਪਾਰਟੀ ਦੀਆਂ ਇੰਟਰਨਲ ਇਸ਼ੂਜ਼ ਹੈਗੇ ਆ। ਸਰਦਾਰ ਨਵਜੋਤ ਸਿੰਘ ਸਿੱਧੂ ਮਸਲੇ ਹੱਲ ਹੋਏ ਆ। ਸੋ ਮੈਂ ਸਰਦਾਰ ਨਵਜੋਤ ਸਿੰਘ ਸਿੱਧੂ ਜਿਹੜੇ ਸਾਡੇ ਪ੍ਰਧਾਨ ਹੈ, ਜਦੋਂ ਦੇ ਪ੍ਰਧਾਨ ਨਹੀਂ ਬਣੇ ਉਹ ਸ਼ੁਰੂ ਤੋਂ ਹੀ, ਜਦੋਂ MLA ਵੀ ਬਣੇ ਔਰ ਉਸ ਤੋਂ ਬਾਅਦ ਉਹ ਮੰਤਰੀ ਵੀ ਬਣੇ ਔਰ ਉਸ ਤੋਂ ਬਾਅਦ ਜਦੋਂ ਮੰਤਰੀ ਨਹੀਂ ਸੀਗੇ ਔਰ ਹੁਣ ਪ੍ਰਧਾਨ ਬਣ ਗਏ ਆ, ਉਹ ਇੱਕ ਬੇਬਾਕ ਤਰੀਕੇ ਨਾਲ ਆਪਦੇ ਸੋਚ ਮੁਤਾਬਿਕ ਉਹ ਜਿਹੜੀ ਗੱਲ ਹੈਗੀ ਆ ਪੰਜਾਬ ਨੂੰ ਲੈ ਕੇ ਅੱਗੇ ਰੱਖਦੇ ਹੈਗੇ ਆ, ਔਰ ਜਦੋਂ ਜਦੋਂ ਉਹ ਗੱਲ ਰੱਖਦੇ ਹੈਗੇ ਆ, ਪਾਰਟੀ ਜਿਹੜੀ ਸਾਡੀ ਹੈਗੀ ਆ ਭਾਵੇਂ ਸਟੇਟ ਵਿੱਚ ਹੈ ਔਰ ਭਾਵੇਂ ਦਿੱਲੀ ਵਿੱਚ ਬੈਠੀ ਆ, ਉਸਨੂੰ ਸੰਜੀਦਗੀ ਨਾਲ ਦੇਖਦੀ ਆ, ਸੁਣਦੀ ਆ, ਔਰ ਉਹ ਮੁੱਦਿਆਂ 'ਤੇ ਜਿਸ ਮੁੱਦਿਆਂ 'ਤੇ ਉਹਨਾਂ ਦੀ ਗੱਲ ਹੁੰਦੀ ਆ ਉਸ ਮੁੱਦੇ ਨੂੰ ਸੰਜੀਦਗੀ ਨਾਲ ਲੈ ਕੇ ਉਸ 'ਤੇ ਕਾਰਵਾਈ ਵੀ ਹੁੰਦੀ ਹੈਗੀ ਆ। ਅੱਜ ਦੇ ਦਿਨ ਦੇ ਵਿੱਚ ਵੀ ਜੇ ਕੱਲ੍ਹ ਤੁਸੀਂ ਵਿਧਾਨ ਸਭਾ ਸੈਸ਼ਨ 'ਚ ਦੇਖਿਆ ਹੈਗਾ ਕਿ
बतौर प्रधान और बतौर मुख मंत्री दोनों ने किस तरीके नाल कल सारा जिहड़ा विशेष दिन सी जिहड़ा सदन दा उहदे विच किस तरीके नाल आपदी कार्रवाई और आपदी जिम्मेवारी निभाई हैगी है। सो इहो जिहा कोई इल्जाम नहीं लाया गा सिद्धू साहब ने जिहड़ा कि इल्जाम ओपोजिशन पार्टियां जो कहंदियां गल्लां उन्हां नाल मिलदा हो। सो सीधे तौर ते कह रहे सीगे अपने चाहे सोशल मीडिया ते कह रहे सी, उह कह रहे सी कि कैप्टन साहब ने कोई भी वादा जिहड़ा वा पूरा नहीं किया। 85% चाहे वादे ते वोट लग गए सी कैप्टन अमरिंदर सिंह दे, पर उह कह रहे कैप्टन अमरिंदर सिंह ने उह वादे पूरे नहीं किए। सो जदों दे चरणजीत सिंह चन्नी जी आए हैगे आ, जदों दे मुख्यमंत्री बने हैगे आ, ਜਿੰਨੇ ਵੀ ਉਹ ਇਸ਼ੂ ਸੀਗੇ ਜਿਹੜੇ ਇਸ਼ੂਜ਼ ਦੇ ਉੱਤੇ ਸਾਡੇ ਪ੍ਰਧਾਨ ਜੀ ਵੱਲੋਂ ਲਗਾਤਾਰ ਉਹਨਾਂ ਨੇ ਆਪਦਾ ਮਨ ਦੀਆਂ ਗੱਲਾਂ ਰੱਖੀਆਂ, ਉਹਨਾਂ ਸਾਰਿਆਂ 'ਤੇ ਇੱਕ ਇੱਕ ਕਰਕੇ ਕਾਰਵਾਈਆਂ ਹੋ ਰਹੀਆਂ ਔਰ ਉਹ ਸਾਰੇ ਜਿਹੜੇ ਇਸ਼ੂ ਹੈਗੇ ਆ ਉਹ ਹੈ ਉਹਨਾਂ ਨੂੰ ਪੂਰੇ ਕਰਨ ਦਾ ਜਿਹੜੀ ਹੈਗੀ ਹੈ ਸਰਕਾਰ ਵੱਲੋਂ ਜਿਹੜੀ ਰੀਤੀ ਜਾਰੀ ਕੀਤੀ ਵੀ ਹੈ ਉਹ ਚਾਲੂ ਹੈ। ਵਿਰੋਧੀ ਧਿਰ ਇਹ ਕਹਿ ਰਹੇ ਕਿ ਇਲੈਕਸ਼ਨ ਨੇੜੇ ਨੇ, ਪਾਰਟੀ ਜਿਹੜੀ ਆ ਅੰਦਰੂਨੀ ਜਿਹੜਾ ਕਾਰਡ ਖੇਡਦੀ ਪਈ ਆ, ਕੈਪਟਨ ਅਮਰਿੰਦਰ ਸਿੰਘ ਨੂੰ ਹਟਾਉਣਾ ਇੱਕ ਬਹਾਨਾ ਹੈਗਾ ਵਾ, ਚੰਨੀ ਸਾਹਿਬ ਨੂੰ ਲਿਆਉਣਾ ਇੱਕ ਇਹ ਵੀ ਬਹਾਨਾ ਰੱਖਿਆ ਹੋਇਆ ਤਾਂ ਕਿ ਲੋਕਾਂ 'ਚੋਂ ਮੁੱਦੇ ਨਾ ਬਣਨ। ਉਹ ਮੁੱਦੇ ਇਲੈਕਸ਼ਨ ਨੇੜੇ ਨੇ, ਇਸ ਕਰਕੇ ਚੰਨੀ ਸਾਹਿਬ ਉਹ ਵੱਡੇ ਵੱਡੇ ਐਲਾਨ ਕਰ ਰਹੇ ਨੇ, ਲੱਖਾਂ ਦਾ ਕਰਜ਼ਾ ਜਿਹੜਾ ਵਿਰੋਧੀ ਧਿਰ ਕਹਿ ਰਿਹਾ ਕਿ ਉਹ ਫਿਰ ਇੱਕ ਵਾਰ ਸਰਕਾਰ ਦੇ ਉੱਤੇ ਖੜਾ ਹੋ ਗਿਆ ਵਾ। ਲੋਕਾਂ ਦੀ ਮੈਂ ਸ਼ੁਰੂ 'ਚ ਆਖਿਆ ਸੀ ਇਹਦਾ ਫੈਸਲਾ ਜਨਤਾ ਕਰੂਗੀ, ਉਹਨਾਂ ਦੇ ਵੱਲੋਂ ਜੋ ਇਲਜ਼ਾਮ ਲਾਏ ਆ ਉਹਨਾਂ ਦੀ ਪੋਲੀਟਿਕਸ ਹੈ, ਨੈਗੇਟਿਵ ਪੋਲੀਟਿਕਸ ਹੈ। ਚੰਨੀ ਸਾਹਿਬ ਜਿਹੜੇ ਐਲਾਨ ਕਰ ਰਹੇ ਆ ਉਹ ਮਹਿਜ ਐਲਾਨ ਨਹੀਂ, ਜੇ ਉਹਨਾਂ ਨੇ ਆਖਿਆ ਕਿ ਜਿਹੜੇ ਯੂਨਿਟਸ ਹੈ ਉਹ 3 ਰੁਪਏ ਹੋ ਗਿਆ ਘਟਾ ਦਿੱਤਾ ਤਾਂ ਘਟਾ ਦਿੱਤਾ ਗਿਆ, ਜੇ ਉਹਨਾਂ ਨੇ ਆਖਿਆ ਕਿ 2 ਕਿਲੋਵਾਟ ਤੱਕ ਬਕਾਇਆ ਚਾਰਜਸ ਖਤਮ ਕਰਤੇ ਤਾਂ ਖਤਮ ਕਰ ਦਿੱਤੇ, ਜੇ ਉਹਨਾਂ ਨੇ ਆਖਿਆ ਕਿ PPA ਗਲਤ ਹੋਈਆਂ ਔਰ ਇਹਨਾਂ ਦੇ ਉੱਤੇ ਇਨਕੁਆਇਰੀ ਹੋਣੀ ਚਾਹੀਦੀ ਉਹ ਸ਼ੁਰੂ ਹੋ ਗਈ ਹੈ, ਜੇ ਉਹਨਾਂ ਨੇ ਆਖਿਆ ਕਿ ਜਿਹੜਾ ਬੇਅਦਬੀ ਵਾਲਾ ਇਸ਼ੂ ਆ ਅਸੀਂ ਉਸ 'ਤੇ ਲੜਾਈ ਲੜਾਂਗੇ ਅਤੇ ਜਿਹੜੀ ਸਾਡੀ ਸਿੱਟ ਬਣੀ ਹੈਗੀ ਆ ਉਹ ਅੱਜ ਜਾ ਕੇ ਆਪਣੇ ਹਰਿਆਣੇ ਵਿੱਚ ਜਾ ਕੇ ਜਿਹੜੇ ਬਾਬਾ ਰਹੀਮ ਹੈਗੇ ਆ ਉਹਨਾਂ ਦੇ ਕੀ ਕਹਿੰਦੇ ਹੈਗੇ ਆ ਜਾ ਕੇ ਉਹਨਾਂ ਤੋਂ ਜੋ ਉਹਨਾਂ ਨੇ ਲੈਣੀ ਸੀਗੀ ਆਪਾਂ ਨੂੰ, ਨਹੀਂ ਬਿਆਨ ਨਹੀਂ ਹੁੰਦਾ, ਜਿਹਦਾ ਆਪਾਂ ਜਾ ਕੇ ਉਹਨਾਂ ਤੋਂ ਸਵਾਲ ਜਵਾਬ ਜਿਹੜੇ ਕਰਨੇ ਸੀਗੇ ਉਹਨਾਂ ਕੇਸਾਂ ਨੂੰ ਲੈ ਕੇ ਉਹ ਕਰਿਆ ਹੈਗੇ ਆ। ਜੇ ਟਰਾਂਸਪੋਰਟ ਵੱਲ ਦੇਖੀਏ ਤਾਂ ਸਾਡੇ ਜਿਹੜੇ ਟਰਾਂਸਪੋਰਟ ਮੰਤਰੀ ਸਾਹਿਬ ਹੈਗੇ ਆ ਉਹ ਉਹਨਾਂ ਦੇ ਵੱਲੋਂ ਪਰਸੋਂ ਜਿਹੜੀ ਉਹਨਾਂ ਨੇ ਅਨਾਊਂਸਮੈਂਟ ਕੀਤੀ ਉਹਦੇ ਵਿੱਚ ਆਪਣੇ ਪ੍ਰੈਸ ਕਾਨਫਰੰਸ 1 ਕਰੋੜ ਰੁਪਇਆ ਦਾ ਵਾਧਾ ਹੋ ਰਿਹਾ। ਜੇ ਤੁਸੀਂ ਫੂਡ ਐਂਡ ਸਪਲਾਈ ਵਾਲੇ ਪਾਸੇ ਦੇਖੋ ਤਾਂ ਅੱਜ ਸਾਡੀ 9ਵੀਂ ਫਸਲ ਨਿਰਵਿਘਨ ਬਿਨਾਂ ਕਿਸੇ ਤਕਲੀਫ ਤੋਂ ਜਿਹੜੀ ਹੈਗੀ ਹੈ ਚੱਕੀ ਜਾ ਰਹੀ ਹੈਗੀ ਹੈ। ਇਹ ਸਾਰੀਆਂ ਪ੍ਰਾਪਤੀਆਂ ਦਾ ਹਿੱਸਾ ਹੈ। ਇਹ ਜਿਹੜੀ ਮੈਂ ਟਰਾਂਸਪੋਰਟ ਮਾਫੀਆ ਖਤਮ ਕਰਨ ਵਾਲੀ ਗੱਲ ਹੋਈ, ਜਿਹੜਾ ਸਾਡਾ ਰੇਤਾ ਹੈਗਾ ਉਹ ਅੱਜ 5 ਰੁਪਏ ਕਿਊਬਿਕ ਫਿੱਟ 'ਤੇ ਮੁੱਖ ਮੰਤਰੀ ਸਾਹਿਬ ਨੇ ਐਲਾਨ ਕਰ ਦਿੱਤਾ ਹੈਗਾ ਕਿ ਇਸ 'ਤੇ ਮਿਲੇਗਾ। ਸੋ ਇਹ ਸਾਰੀਆਂ ਚੀਜ਼ਾਂ ਅੱਜ ਜਿਹੜੀਆਂ ਹੋ ਰਹੀਆਂ ਇਹਨਾਂ ਨੂੰ ਅਮਲੀ ਜਾਮਾ ਨਾਲ ਦੀ ਨਾਲ ਪਹਿਨਾਇਆ ਜਾ ਰਿਹਾ ਔਰ ਉਹਦੇ ਜਿਹੜੇ ਨਤੀਜੇ ਆ ਉਹ ਤੁਹਾਡੇ ਸਾਹਮਣੇ ਆ ਰਹੇ ਹੈਗੇ ਆ। ਸੋ ਇਹ ਕਿਸੇ ਓਪੋਜੀਸ਼ਨ ਨੇ ਵਿਚਾਰੀ ਨੇ ਜਦੋਂ ਕੁਛ ਰਹਿੰਦਾ ਨਹੀਂ, ਜਦੋਂ ਜਿਹੜੀਆਂ ਉਹਨਾਂ ਨੇ ਕੰਧਾਂ 'ਤੇ ਲਿਖਿਆ ਹੁੰਦਾ ਉਹਨਾਂ 'ਤੇ ਉਹਨਾਂ ਨੂੰ ਕਲੀ ਵੱਜਦੀ ਦਿਖਦੀ ਹੈਗੀ ਹੈ, ਫਿਰ ਓਬਵੀਅਸਲੀ ਤੁਸੀਂ ਨੈਗੇਟਿਵ ਪੋਲੀਟਿਕਸ ਸ਼ੁਰੂ ਕਰਦੇ ਹੋ। ਆਪਦੀ ਲਕੀਰ ਜਿਹੜੀ ਹੈ ਉਹਨੂੰ ਵੱਡੀ ਕਰਨ ਦੀ ਬਜਾਏ ਦੂਜੀ ਦੀ ਲਕੀਰ ਨੂੰ ਛੋਟੀ ਕਰਨ ਵਾਲੇ ਪਾਸੇ ਚੱਲ ਪੈਂਦੇ ਹੋ। ਸੋ ਓਪੋਜੀਸ਼ਨ ਅੱਜ ਉਸ ਪਾਸੇ ਚੱਲੀ। ਕੈਪਟਨ ਸਾਹਿਬ ਦੇ ਬੜੇ ਖਾਸ ਰਹੇ, ਨੇੜੇ ਰਹੇ ਹੋ ਆਪਣੀ ਪਾਰਟੀ, ਉਹ ਕਹਿੰਦੇ ਕਿ ਮੈਂ ਬਣਾਉਣ ਜਾ ਰਿਹਾ ਵਾਂ, ਲੱਗਦਾ ਕਿ ਕਿਸਾਨੀ ਮੁੱਦੇ ਹੱਲ ਹੋਣਗੇ, ਕਹਿੰਦੇ ਕਿ ਮੈਂ ਕਿਸਾਨੀ ਮੁੱਦੇ ਹੱਲ ਕਰਾਂਗਾ, ਭਾਜਪਾ ਨਾਲ ਚਾਹੇ ਮੈਨੂੰ ਸਮਝੌਤਾ ਨਾ ਕਰਨਾ ਪਊ। ਦੇਖੋ ਉਹਨਾਂ ਦੇ ਕੋਲ 50 ਸਾਲ ਸਿਆਸਤ ਦੇ ਵਿੱਚ ਰਹੇ ਹੈ, ਉਹਨਾਂ ਦੀ ਸੋਚ ਮੁਤਾਬਿਕ ਉਹ ਇੱਕ ਨਵੀਂ ਪਾਰਟੀ ਬਣਾਉਣ ਜਾ ਰਹੇ ਹੈ। ਨਵੀਂ ਪਾਰਟੀ ਬਣਾ ਕੇ ਆਰੰਭ ਕਰਨਾ ਦੁਬਾਰਾ ਜ਼ਿੰਦਗੀ ਦਾ ਸਫ਼ਰ, ਉਹਦੇ ਵਿੱਚ ਬੜੀਆਂ ਮੁਸ਼ਕਲਾਂ ਅਤੇ ਅੜਚਣਾਂ ਆਉਂਦੀਆਂ। ਜਿੱਥੋਂ ਤੱਕ ਕਿਸਾਨੀ ਦਾ ਮਸਲਾ ਰਿਹਾ ਹੈਗਾ, ਕਾਂਗਰਸ ਪਾਰਟੀ ਨੇ ਸ਼ੁਰੂ ਤੋਂ ਹੀ, ਮੇਰੇ ਕੋਲ ਡੇਟਾ ਔਰ ਡੇਟਸ ਯਾਦ ਹੈ, ਜਿੱਦਣ ਇਹ ਆਰਡੀਨੈਂਸਿਸ ਆਏ ਸੀ ਉਸ ਆਰਡੀਨੈਂਸ ਤੋਂ 3 ਦਿਨ ਬਾਅਦ ਹੀ ਸਾਡੇ ਉਦੋਂ ਦੇ ਮੌਜੂਦਾ ਪ੍ਰਧਾਨ ਸ਼੍ਰੀ ਸੁਨੀਲ ਜਾਖੜ ਜੀ ਨੇ ਪਹਿਲੀ ਕਾਂਗਰਸ ਪਾਰਟੀ ਦੀ MLA ਦੀ ਮੀਟਿੰਗ ਬੁਲਾ ਕੇ ਸ਼ੰਕਾ ਜ਼ਾਹਰ ਕਰਕੇ ਫਤਿਹਗੜ੍ਹ ਸਾਹਿਬ ਜਾ ਕੇ ਰੋਸ ਪ੍ਰਦਰਸ਼ਨ ਵੀ ਸ਼ੁਰੂ ਕਰਤਾ ਸੀ। ਮੈਂ ਕਿਸੇ 'ਤੇ ਇਲਜ਼ਾਮ ਨਹੀਂ ਲਾਉਂਦਾ, ਪਰ ਉਦੋਂ ਹਜੇ ਕਿਹੜੀਆਂ ਕਿਸਾਨ ਯੂਨੀਅਨ ਸੀਗੀਆਂ ਹਜੇ ਉਹ ਇਸ ਤਰੀਕੇ ਨਾਲ ਲਾਮਬੰਦ ਨਹੀਂ ਹੋਈਆਂ ਸੀ। ਸੋ ਕਾਂਗਰਸ ਪਾਰਟੀ ਅੱਜ ਵੀ ਚਾਹੁੰਦੀ ਹੈ ਕਿ ਕਿਸਾਨਾਂ ਦਾ ਮਸਲਾ ਜਿਹੜਾ ਹੈਗਾ ਹੱਲ ਹੋਵੇ। 3 ਕਾਨੂੰਨ ਰੱਦ ਹੋਣ ਦੀ ਜਿਹੜੀ ਗੱਲ ਸੀ ਕੱਲ੍ਹ ਵਿਧਾਨ ਸਭਾ ਦੇ ਵਿੱਚ ਲੈ ਕੇ ਗਏ ਔਰ ਉਹਨੂੰ ਪਾਸ ਕੀਤਾ। ਸੋ ਕਾਂਗਰਸ ਪਾਰਟੀ ਦਾ ਇਹ ਮੁੱਦਾ ਹੈਗਾ ਕਿ ਇਸ ਨੂੰ ਹਰ ਤਰੀਕੇ ਨਾਲ
जिहड़ा डेढ़ साल का संघर्ष एक शांतमय तरीके नाल किसान कर रहे और ये 700 तो उत्ते परिवार आपदे जिहड़े उन्हां दे रोशने चिराग सीगे वह शहीद हो चुके हैगे है इस अंदोलन में। इन्हां सारिआं नूं देखदिआं होइआं बहुत जरूरी है कि BJP जिहड़ी केंद्र सरकार है ये किसानां दे जिहड़े उन्होंने डिमांड रखी हैगी है काले कानून वापस करन दी करने चाहिए। संत साहब लगातार लीडरां ते हमले हो रहे हैं जिहड़े किसान धरने लगाए हुए ने पिछले दिन फिरोजपुर के जिहड़ा हमला होया उसनूं तुसीं किस तरह देखते हो? देखो साहब हमला नहीं सी, मैं इस गल ते कल बयान भी दिता और तुहाडे अखबार राहीं उह जिहड़ा बयान है प्रकाशित भी होया। एक्चुअली जिहड़ी दूरी राजनीति अकाली दल दी इहदी चर्चा हमेशा ही हुंदी रहिंदी है। इन्हां नूं हर इलैक्शन वेले 1984 याद आउंदा है, बेअदबी नहीं याद आउंदी। इन्हां नूं हर इलैक्शन दे विच कोई ना कोई मुद्दा चाहीदा हुंदा है। हुण किसानी वाला मुद्दा हैगा इह हर थां ते आपदे आप नूं किसान हितैषी दसदे है। ये उदन भुल गए जिदन ऑर्डिनेंसिस से इन्होंने साइन किए तो तिने लीडर साहबान जोड़े इन्होंने सुप्रीम लीडरस है सरदार प्रकाश सिंह बादल, सरदार सुखबीर सिंह बादल, बीबी हरसिमरत कौर बादल, तिना दिया वीडियोज़ थोड़े चैनलों राही प्रकाशित हुई भी हैं जिस उन्होंने ऑर्डिनेंसिस की तारीफ की है और ये खदशा जाहिर किया कि जोड़े लोग ये उल्ट कह रहे हैं वो गलत कह रहे हैं। अज वो कह रहे भी नहीं जी तो कानून बड़े गलत हो गए। जोड़ा फिरोजपुर वाला मसला है वह बहुत ही निंदन योग है मेरे हिसाब इन्हे प्रधान नू इस गल का सख्त नोटिस लेना चाहिए। असी किसान लीडर साहबान उत्थे रोक रहे सी गड्डी भी एक मिनट उतर के साड़िया गल्लां दा जवाब दे दिओ, थोड़े कोल जवाब नहीं हैगे या हैगे कोई औखी गल नहीं गड्डी रोको उतर जाओ उत्ते थोड़े कोल तां सिक्योरिटी इन्नी है MP साहबान बीबी जी कोल बहुत सिक्योरिटी हैगी कोई कमी नहीं। जिहड़े वो किसान शांतमय तरीके नाल तुहाडे तों सवाल पुछना चाहुंदे सी जवाब दे दिओ, जिदे दे सकदे हो दे दिओ, नहीं दे सकदे नहीं दे दिओ। 6-7-10-15 जाने से हो तुसीं इस तरीके नाल गड्डी भजाउंदे हो बोनटां ते बंदे पा लैंदे हो तुहाडी तुसीं शीशा थल्ले करके फायरिंग करदे हो फिर तुसीं कहिंदे हो साडे ते जानलेवा हमला होया कित्थे उहनां कोले पिस्तौल कित्थे उहनां कोले डंडे कित्थे उहनां कोले गंडासे। यही गल खमीरपुर उत्थे होया वह भी बेचारे ऐ तुरे जांदे सी फर्क इन्ना ही है कि उन्होंने पिछों चक्या तो कुछ लिया ये सामने बोलना तो चक लिया और सच्चे पातशाह अगे शुकराना करते हैं कि साढ़े जिहड़े किसान वीर से भरा से उन्होंने कोई गंभीर चोटा या कोई आपकी जवान नहीं गवाया। इसनों निंदना अति जरूरी है और यदि जिहड़ी निंदना हैगी है ये शुरुआत करनी चाहिए सी जिहड़े श्रोमणी अकाली दल पार्टी के प्रधान है उन्होंने वालों भी चलो सानू अफसोस होया इस गल का असं इस गल की माफ़ी मांगते हैं। अगे माफ़ी मंगण नाल साहब बंदा छोटा नहीं हुंदा, माफ़ी मंगण नाल तुसीं मानते हो कि हाँ असं इस किसानी अंदोलन के जी असं हिस्सेदार हैं असं आपदे आप नूं कहने हैं फिर सानू गड्डियां भजाउण दी की लोड़ सी? संत साहब सारी पार्टी कह रही है कि असं किसानां दे नाल नाल विरोध सारिआं दा हो रहा चाहे वह कांग्रेस है चाहे BJP है चाहे वह अकाली दल है सारिआं दा विरोध हो रहा। सो किस तरह देखते हो किस तरह मसला हल हो सकता है? जोसेफ सिद्धू जाते किसान विरोध करते हैं कोई लीडर जाता वा विरोध हो जाता वा किस तरह देखते हो? मैं जिहड़े मसले ते सिद्धू साहब दा विरोध होया उसका किसानी काले कानूनों ना लैण दा कोई मतलब नहीं सीगा, वो मिलके कुछ उन्होंने गलबात करना चाहते सीगे। ये गल शहर नवांशहर डिस्ट्रिक्ट दी हैगी गन्ने दी कीमतां नूं उदों अदायगी दा कोई इशू सीगा। अकाली दल दा भाजपा दा विरोध हो रहा है स्पष्ट तौर पर और सीधे तौर पर काले कानूनों नूं लैके आउण दा क्योंकि अकाली दल भाजपा भागीदार सी। तुहानूं लगदा कि इह नुकसान हो सकदा चुनावां दे विच क्योंकि रमनीत सिंह बिट्टू भी कह चुके ने कि इह नुकसान हो सकदा वा जिहड़े इह विरोध हो रहे झंडे लैके कोई भी पार्टी दा लीडर किसे दे उत्ते भी पथराव कर सकदा वा? देखो जे कोई इस किस्म दा माहौल बणाउंदा वी किसे ते पथराव करे उह कोई भी फिर होवे उस नूं निंदना चाहीदा है। पर जिहड़े किसान डेढ़ साल तों दिल्ली दे बॉर्डरां ते बैठ के शांतमय ढंग नाल लगे हुए है जे उन्हां दा आउट आसरा या उन्हां दी आड़ च वड़ के कोई शरारती अंसर कोई गल करे उह जे शरारती अंसर नूं नहीं बख्शना चाहीदा क्योंकि किसानी अंदोलन और जिहड़े किसान और जिहड़े परिवार और जिहड़े सारे आपां हैगे आ आपां सारे किसी ना किसी तरीके नाल उस अंदोलन नूं समर्पित हैं। उस अंदोलन दी आड़ च जे कोई गलत चीज़ करन दी कोशिश करदा है और उस अंदोलन नूं बदनाम करन दी कोशिश करदा है इहो जिहियां हरकतां करके क्योंकि किसानों वालों यूनियनों वालों यूनियन के लीडर साहबानों वालों सब वालों कहा गया कि साडा जिहड़ा अंदोलन है वह शांतमई है और असी कदे भी इहो जी चीज़ नहीं करांगे किसी ते पथराव ने और कीता भी नहीं।
ਇਹ ਤਾਂ ਜਿਹੜੇ ਕੋਈ ਸ਼ਰਾਰਤੀ ਅਨਸਰ ਹੈ ਤਾਂ ਆਈਡੈਂਟੀਫਾਈ ਹੋਣੇ ਚਾਹੀਦੇ ਔਰ ਉਹਨਾਂ ਉਲਟ ਕਾਰਵਾਈ ਹੋਣੀ ਚਾਹੀਦੀ ਹੈ। ਸੰਧੂ ਸਾਹਿਬ ਲੱਗਦਾ ਹੁਣ ਮਾਫੀਆ ਦਾ ਰਾਜ ਖਤਮ ਹੋ ਜਾਏਗਾ, ਸੀਐਮ ਚਿਹਰਾ ਚੇਂਜ ਹੋ ਗਿਆ ਵਾ, ਸਮਾਂ ਥੋੜ੍ਹਾ ਵਾ। ਨਹੀਂ ਦੇਖੋ ਜੋ ਨਾ ਲੋਕਾਂ ਦੇ ਮਨਾਂ ਦੇ ਵਿੱਚ ਫਿਰ ਉਹੀ ਸਵਾਲ ਆ ਜਾਣੇ ਆ। ਦੇਖੋ ਟਰਾਂਸਪੋਰਟ ਡਿਪਾਰਟਮੈਂਟ ਹੈ ਜੋ ਉਹਨੇ ਪਿਛਲੇ 2 ਮਹੀਨਿਆਂ 'ਚ ਕੀਤਾ ਤੁਹਾਡੇ ਸਾਹਮਣੇ ਹੈ, ਰੇਤੇ ਨੂੰ ਲੈ ਕੇ ਹੈ ਜੋ ਗੱਲ ਸੀਐਮ ਸਾਹਿਬ ਨੇ ਕਹਿਤੀ ਹੈ ਤੁਹਾਡੇ ਸਾਹਮਣੇ ਹੈ, ਪਾਵਰ ਪਰਚੇਜ਼ ਅਗਰੀਮੈਂਟਸ ਨੂੰ ਲੈ ਕੇ ਹੈ ਜੋ ਗੱਲ ਕੀਤੀ ਹੈ ਜਾਂ ਜੋ ਫੈਸਲੇ ਕੀਤੇ ਹੈ ਤੁਹਾਡੇ ਸਾਹਮਣੇ ਹੈ। ਇਹ ਜਿਹੜੇ 50-60 ਦਿਨ ਦਾ ਟਾਈਮ ਪੀਰੀਅਡ ਦੇ ਵਿੱਚ ਚਰਨਜੀਤ ਸਿੰਘ ਚੰਨੀ ਨੂੰ ਜੋ ਕੰਮ ਕਰਨ ਦਾ ਮੌਕਾ ਮਿਲਿਆ ਉਹ ਇਸ ਦੇ ਵਿੱਚ ਕੋਈ ਵੀ ਕਸਰ ਨਹੀਂ ਛੱਡ ਰਹੇ ਇਹਨਾਂ ਸਾਰੀਆਂ ਚੀਜ਼ਾਂ ਤੋਂ ਖਾਤਮਾ ਪਾਉਣ ਲਈ। ਮੇਰਾ ਲਾਸਟ ਸਵਾਲ ਹੈ ਜੀ, ਕੈਪਟਨ ਅਮਰਿੰਦਰ ਸਿੰਘ ਨੂੰ ਕੋਈ ਸਲਾਹ ਦੇਣਾ ਚਾਹੋਗੇ ਪਾਰਟੀ ਵਾਪਸ ਆ ਜਾਣ ਜਾਂ ਉਹ ਪਾਰਟੀ ਆਪਣੀ ਅਲੱਗ ਬਣਾਉਣ ਜਾ ਰਹੇ ਨੇ, ਲੱਗਦਾ ਕਿ ਕਾਂਗਰਸ ਨੂੰ ਨੁਕਸਾਨ ਹੋਵੇਗਾ? ਨਹੀਂ ਸਾਹਿਬ, ਮੈਂ ਨਹੀਂ ਮੰਨਦਾ ਕਿ ਮੈਂ ਸਲਾਹ ਦੇਣ ਦੇ ਯੋਗ ਹੈਗਾ, ਉਹ ਇਸ ਕਰਕੇ ਕਿ ਮੈਂ ਹੁਣ ਕਾਂਗਰਸ ਪਾਰਟੀ ਵਿੱਚ ਹੈ ਔਰ ਸਰ ਕੈਪਟਨ ਸਾਹਿਬ ਆਪਦੀ ਇੱਕ ਨਵੀਂ ਪਾਰਟੀ ਬਣਾਉਣ ਜਾ ਰਹੇ ਆ, ਮੈਂ ਇਸ ਦੇ ਵਿੱਚ ਉਹਨਾਂ ਨੂੰ ਕੋਈ ਸਲਾਹ ਨਹੀਂ ਦੇ ਸਕਦਾ। ਲੱਗਦਾ ਕਿ ਉਹਨਾਂ ਦੀ ਪਾਰਟੀ ਬਣਨ ਨਾਲ ਕਾਂਗਰਸ ਨੂੰ ਨੁਕਸਾਨ ਹੋ ਜਾਏਗਾ? ਬੀਜੇਪੀ ਨੂੰ ਨੁਕਸਾਨ ਹੁੰਦਾ ਹੈ ਜਾਂ ਆਮ ਆਦਮੀ ਪਾਰਟੀ ਨੂੰ ਹੁੰਦਾ ਹੈ ਜਾਂ ਕਿਸੇ ਨੂੰ ਹੁੰਦਾ, ਇਸ ਦਾ ਪਤਾ ਆਪਾਂ ਨਹੀਂ ਲਾ ਸਕਦੇ ਜਿੰਨਾ ਚਿਰ ਉਹ ਪਾਰਟੀ ਖੜ੍ਹੀ ਹੋ ਕੇ ਕੁਛ ਆਪਦੇ ਆਪ ਨੂੰ ਦਿਖਾ ਨਾ ਸਕੇ। ਗੱਲੀ ਬਾਤੀ ਜੇ ਆਪਾਂ ਪਾਰਟੀ ਬਣਾਉਂਦੇ ਹਾਂ ਔਰ ਉਸਨੂੰ ਅੱਗੇ ਲੈ ਕੇ ਚੱਲਦੇ ਹਾਂ, ਉਸ ਦਾ ਆਊਟਪੁੱਟ ਬਾਰੇ ਇਸ ਤਰ੍ਹਾਂ ਨਹੀਂ ਦੱਸਿਆ ਜਾ ਸਕਦਾ। ਸੋ ਇਸ ਸਨ ਕੈਪਟਨ ਸੰਦੀਪ ਸੰਧੂ, ਗੱਲਬਾਤ ਕੀਤੀ ਹੈ ਅਲੱਗ ਅਲੱਗ ਮੁੱਦੇ 'ਤੇ ਗੱਲਬਾਤ ਕੀਤੀ ਹੈ। ਸੋ ਕਿਹਾ ਕਿ ਜਲਦੀ ਜਿਹੜੀ ਆਉਣ ਵਾਲੇ ਸਮੇਂ 'ਚ ਜਿਵੇਂ ਕਿ ਅਕਾਲੀ ਦਲ ਵੱਲੋਂ ਲਿਸਟ ਜਾਰੀ ਕੀਤੀ ਗਈ, ਆਮ ਆਦਮੀ ਪਾਰਟੀ ਵੱਲੋਂ ਲਿਸਟ ਜਾਰੀ ਕੀਤੀ ਗਈ, ਆਉਣ ਵਾਲੇ ਸਮੇਂ 'ਚ ਜਲਦੀ ਜਿਹੜੀ ਆ ਕਾਂਗਰਸ ਦੀ ਜਿਹੜੀ ਲਿਸਟ ਜਿਹੜੀ ਹੈ ਜਾਰੀ ਹੋਵੇਗੀ। ਕੈਮਰਾਮੈਨ ਵਿਜੇ ਚਾਲ ਦੇ ਨਾਲ ਨਰਿੰਦਰ ਮਹਿੰਦੂ, ਜਗਬਾਣੀ ਟੀਵੀ।